ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਹੈ ਤੁਹਾਡਾ ਕੁਲਵੰਤ ਸਿੰਘ ਜੀ ਕੁਲਵੰਤ ਸਿੰਘ ਜੀ ਲੁਧਿਆਣੇ ਤੋਂ ਆਏ ਜੀ ਲੁਧਿਆਣੇ ਖਾਸ ਲੁਧਿਆਣਾ ਜੀ ਹਾਂਜੀ ਕੀ ਸਮੱਸਿਆ ਸੀਗੀ ਤੁਹਾਡੀ ਪੇਟ ਦੀ ਲੀਵਰ ਦੀ ਤੋਂ ਅੱਛਾ ਜੀ ਅਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਦਵਾਈ ਖਾਂਦੇ ਆ ਮੈਨੂੰ 4 ਮਹੀਨੇ ਹੋ ਗਏ ਜੀ ਫਰਕ ਬਹੁਤ ਜ਼ਿਆਦਾ ਹੁਣ ਕਿਵੇਂ ਮਹਿਸੂਸ ਕਰਦੇ ਹੋ ਬਹੁਤ ਫਰਕ ਹੈ ਸਰ ਬਹੁਤ ਫਰਕ ਆ ਕਿੰਨੀ ਦੇਰ ਤੋਂ ਸੀਗੀ ਸਮੱਸਿਆ ਇਹ 15-16 ਸਾਲ ਦੀ ਸੀਗੀ 16 ਸਾਲ ਤੋਂ ਸਮੱਸਿਆ ਸੀ ਅਤੇ ਪਹਿਲਾਂ ਕਿਤੋਂ ਇਲਾਜ ਕਿੱਥੋਂ ਕਰਵਾਇਆ ਮਤਲਬ ਨਹੀਂ ਠੀਕ ਹੋ ਰਿਹਾ ਸੀ ਇਹ ਦਵਾਈ ਦੇ ਨਾਲ ਫਰਕ ਪੈ ਜਾਂਦਾ ਫਿਰ ਬਾਅਦ ਦੁਬਾਰਾ ਫੇਰ ਹੋ ਜਾਂਦਾ ਅੱਛਾ ਦੁਆਰੇ ਦੁਆਰੇ ਸਮੱਸਿਆ ਆ ਰਹੀ ਸੀ ਸਮੱਸਿਆ ਕੀ ਆਉਂਦੀ ਸੀਗੀ ਤੁਹਾਨੂੰ ਪੇਟ ਦੇ ਵਿੱਚ ਦਰਦ ਹੋਣਾ ਕਬਜ਼ ਹੋ ਜਾਣੀ ਕੰਨ ਤੋੜਨਾ ਸੀ ਓਕੇ ਅਤੇ ਵੈਦ ਜੀ ਬਾਰੇ ਕਿਵੇਂ ਪਤਾ ਲੱਗਿਆ ਸੀ ਤੁਹਾਨੂੰ ਵੈਦ ਜੀ ਬਾਰੇ ਫੇਸਬੁੱਕ ਤੋਂ ਦੇਖਿਆ ਸੀ ਅੱਛਾ ਅਤੇ ਸਾਡੀ ਸੰਸਥਾ ਬਾਰੇ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਜੀ ਬਹੁਤ ਵਧੀਆ ਟ੍ਰੀਟਮੈਂਟ ਕਰਦੇ ਆ ਜੀ ਹਾਂਜੀ ਤੁਸੀਂ ਸੈਟੀਸਫਾਈਡ ਹੋ ਹਾਂਜੀ ਹਾਂਜੀ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਬਸ ਵਿਸ਼ਵਾਸ ਕਰਕੇ ਦਵਾਈ ਲਓ ਸਰ ਆਯੁਰਵੈਦਿਕ ਦਵਾਈ ਬਹੁਤ ਵਧੀਆ ਹੈ ਕੋਈ ਸਾਈਡ ਇਫੈਕਟ ਨਹੀਂ ਹੈ ਇਹਨਾਂ ਦਾ ਠੀਕ ਹੈ ਜੀ ਜੀ ਦੋ ਸ਼ਬਦ ਪੱਟ ਕੇ ਹਾਂਜੀ ਮੈਮ ਦੋ ਸ਼ਬਦ ਇਹਨਾਂ ਦੀ ਸਮੱਸਿਆ ਬਾਰੇ ਇਹਨਾਂ ਦੀ ਸਮੱਸਿਆ ਸੀਗੀ ਥੋੜ੍ਹਾ ਜਿਹਾ ਐਂਜਾਇਟੀ ਸੀਗੀ ਇਹਨਾਂ ਨੂੰ ਕਾਫੀ ਦੇਰ ਤੋਂ ਜੂਝ ਰਹੇ ਸੀਗੇ ਪੇਟ ਦੀ ਵੀ ਸਮੱਸਿਆ ਪੇਟ ਦੀ ਵੀ ਕਾਫੀ ਸਮੱਸਿਆ ਸੀਗੀ ਹੁਣ ਠੀਕ ਨੇ ਚੜ੍ਹਦੀ ਕਲਾ 'ਚ ਨੇ ਮਤਲਬ ਆਯੁਰਵੇਦ ਦੀ ਸ਼ਰਨ 'ਚ ਜਦੋਂ ਬੰਦਾ ਆਉਂਦਾ ਆਯੁਰਵੇਦ ਇਕੱਲਾ ਰੋਗਾਂ ਨੂੰ ਠੀਕ ਕਰਨ ਵਾਸਤੇ ਨਹੀਂ ਪੂਰੀ ਜ਼ਿੰਦਗੀ ਦਾ ਵਿਗਿਆਨ ਆ ਜਿਹੜਾ ਸਾਡੇ ਵਿਗਿਆਨੀਆਂ ਨੇ ਖੋਜਿਆ ਸੀ ਮਹਾਂਪੁਰਖਾਂ ਨੇ ਸਾਇੰਸ ਸੀਗੀ ਉਸ ਸਮੇਂ ਦੇ ਉਹ ਉਹਨਾਂ ਨੇ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਲੋਕ ਦੀ ਭਲਾਈ ਲਈ ਆਮ ਆਵਾਮ ਲਈ ਖੋਜ ਕਰਕੇ ਰੱਖੀਆਂ ਹੋਈਆਂ ਸੋ ਜਿੰਨਾ ਲੋਕ ਆਯੁਰਵੇਦ ਤੋਂ ਆਯੁਰਵੇਦ ਦਾ ਮਤਲਬ ਹੈ ਵੀ ਲਾਈਫ ਸਾਇੰਸ ਆਫ ਲਾਈਫ ਜ਼ਿੰਦਗੀ ਨੂੰ ਜਿਉਣ ਦਾ ਤਰੀਕਾ ਟੋਟਲ ਉਹਦੇ ਵਿੱਚ ਸਾਡਾ ਵਿਵਹਾਰ ਵੀ ਆ ਜਾਂਦਾ ਆਚਾਰ ਵੀ ਆ ਜਾਂਦਾ ਸਾਡਾ ਸ਼ਿਸ਼ਟਾਚਾਰ ਆ ਜਾਂਦਾ ਕਿਵੇਂ ਅਸੀਂ ਜ਼ਿੰਦਗੀ ਨੂੰ ਧੋਣਾ ਸਾਰਾ ਕੁਛ ਹੀ ਆਯੁਰਵੇਦ 'ਚ ਆਉਂਦਾ ਸੋ ਆਯੁਰਵੇਦ ਨਾਲ ਜੁੜਨਾ ਤਾਂ ਜੇ ਅਸੀਂ ਬਿਮਾਰ ਨਹੀਂ ਹੈਗੇ ਤਾਂ ਵੀ ਜੁੜਨਾ ਪੈਣਾ ਕਿਉਂਕਿ ਅਸੀਂ ਰਹਿਣਾ ਤਾਂ ਸਮਾਜ 'ਚ ਆ ਸਮਾਜਿਕ ਗੱਲਾਂ ਨੇ ਇਹਦੇ 'ਚ ਸਾਰੀਆਂ ਸੋ ਆਯੁਰਵੇਦ ਤੋਂ ਬਾਹਰ ਨਹੀਂ ਹੈ ਕੁਛ ਸਾਨੂੰ ਇਹਦੇ ਨਾਲ ਜੁੜਨਾ ਚਾਹੀਦਾ ਜਿੱਦਾਂ ਕਹਿੰਦੇ ਕਿਉਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ